ਹਾਂਜੀ ਦੋਸਤੋ, ਮੈਂ ਜੱਸਾ ਮੜੀ ਵਾਲਾ ਆਪ ਸਭ ਦਾ ਸਵਾਗਤ ਕਰਦਾ ਆਪਦੇ ਆਪਣੇ ਚੈਨਲ ਕਬੱਡੀ 105 ਉੱਤੇ। ਜੇਕਰ ਤੁਸੀਂ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲੇ ਬਟਨ ਨੂੰ ਜ਼ਰੂਰ ਦੱਬ ਕੇ ਰੱਖਣਾ ਅਤੇ ਤੁਸੀਂ ਕਬੱਡੀ 105 ਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ। ਦੋਸਤੋ ਕਰੋ ਨੋਟ, ਅੱਜ ਹੋਣ ਵਾਲੇ ਕਬੱਡੀ ਦੇ ਮੈਚ, ਅੱਜ 10 ਅਗਸਤ 2024 ਦਿਨ ਸ਼ਨੀਵਾਰ ਨੂੰ ਕਿੱਥੇ ਕਿੱਥੇ ਕਬੱਡੀ ਦੇ ਮੈਚ ਹੋਣਗੇ ਤਾਂ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ। ਅੱਜ ਦੋਸਤੋ ਵੀਡੀਓ ਵਿੱਚ 8 ਜਗ੍ਹਾ ਬਾਰੇ ਦੱਸਾਂਗੇ ਜਿੱਥੇ ਅੱਜ ਕਬੱਡੀ ਦੇ ਮੈਚ ਹੋ ਰਹੇ ਆ। ਤਾਂ ਜਿਹੜੇ ਭਰਾਵਾਂ ਨੇ ਹਜੇ ਤੱਕ ਆਪਣੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਬੱਡੀ 105 ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਗਏ ਘੰਟੀ ਵਾਲੇ ਬਟਨ ਨੂੰ ਜ਼ਰੂਰ ਦੱਬ ਕੇ ਰੱਖਣਾ। ਦੋਸਤੋ ਅੱਜ ਕਬੱਡੀ ਦੇ ਮੈਚ ਹੋਣਗੇ ਕੈਨੇਡਾ ਦੇ ਵਿੱਚ। ਇੱਥੇ 2 ਜਗ੍ਹਾ ਅੱਜ ਕੈਨੇਡਾ ਦੇ ਵਿੱਚ ਮੈਚ ਹੋ ਸਕਦੇ ਆ, ਕੈਲਗਰੀ ਵਿੱਚ ਅਤੇ ਵਿਨੀਪੈਗ ਵਿੱਚ, ਅਤੇ ਵਧੀਆ ਮੈਚ ਇੱਥੇ ਹੋ ਰਹੇ ਆ ਅਤੇ ਇਹਦਾ ਲਾਈਵ ਤੁਸੀਂ ਦੇਖੋਗੇ ਲਾਈਵ ਕਬੱਡੀ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋਣਗੇ ਇਹ ਕਰਵਾਏ ਜਾਣਗੇ, ਜਗ੍ਹਾ ਹੋਵੇਗੀ ਦੋਸਤੋ ਡੇਰਾ ਭਾਈ ਸੰਤ ਲਾਲ ਸਿੰਘ, 5 ਕੋਸੀ ਰੋਡ, ਖੂਹੀਆਂ ਸਰਵਰ, ਤੇਲੂਪੁਰਾ। ਇੱਥੇ ਦੋਸਤੋ ਅੱਜ ਕਬੱਡੀ ਓਪਨ ਦੇ ਮੈਚ ਹੋਣਗੇ, 3 ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ 52,000 ਰੁਪਏ ਆ ਅਤੇ ਦੂਜਾ ਇਨਾਮ 41,000 ਰੁਪਏ ਆ। ਇਹਦਾ ਲਾਈਵ ਤੁਸੀਂ ਘਰ ਬੈਠੇ ਦੇਖ ਸਕਦੇ ਹੋ 1-2-3 ਲਾਈਵ ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋਣਗੇ ਇਹ ਮੈਚ ਕਰਵਾਏ ਜਾਣਗੇ, ਪਿੰਡ ਹੋਵੇਗਾ ਧਲੇਰ ਕਲਾਂ। ਇੱਥੇ ਕਬੱਡੀ 65 ਕਿੱਲੋ ਦੇ ਮੈਚ ਆ ਅਤੇ ਪਹਿਲਾ ਇਨਾਮ 10,000 ਆ ਅਤੇ ਦੂਜਾ ਇਨਾਮ 7100 ਰੁਪਏ ਆ ਅਤੇ 2 ਖਿਡਾਰੀ ਬਾਹਰੋਂ ਖੇਡ ਸਕਦੇ ਆ। ਬੈਸਟ ਰੇਡਰ ਅਤੇ ਜਾਫੀ ਨੂੰ ਰੇਂਜਰ ਸਾਈਕਲ ਦਿੱਤੇ ਜਾਣਗੇ ਅਤੇ ਲਾਈਵ ਚੱਲੇਗਾ NS Live TV ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋਣਗੇ ਇਹ ਹੋ ਸਕਦੇ ਆ ਰਾਜਿਆਣਾ ਜ਼ਿਲ੍ਹਾ ਮੋਗਾ ਦੇ ਵਿੱਚ, ਕਬੱਡੀ 52 ਕਿੱਲੋ, 1 ਖਿਡਾਰੀ ਬਾਹਰੋਂ, ਪਹਿਲਾ ਇਨਾਮ 3100, ਦੂਜਾ ਇਨਾਮ 2100। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋਣਗੇ ਇਹ ਕਰਵਾਏ ਜਾਣਗੇ ਪਿੰਡ ਸੈਦੋ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਥੇ ਦੋਸਤੋ ਅੱਜ ਕਬੱਡੀ ਦਾ 100 ਮੈਚ ਕਰਵਾਇਆ ਜਾ ਰਿਹਾ। ਟੀਮਾਂ ਹੋਣਗੀਆਂ ਬਾਬਾ ਬਿਧੀ ਚੰਦ ਸਪੋਰਟਸ ਕਲੱਬ ਫਰੰਦੀਪੁਰ ਅਤੇ ਘਰਿਆਲਾ ਕਬੱਡੀ ਕਲੱਬ, ਅਤੇ ਲਾਈਵ ਚੱਲੇਗਾ ਮਾਝਾ ਕਬੱਡੀ TV ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋਣਗੇ ਇਹ ਕਰਵਾਏ ਜਾਣਗੇ, ਪਿੰਡ ਹੋਵੇਗਾ ਪੰਜਵਾੜ, ਜ਼ਿਲ੍ਹਾ ਹੋਵੇਗਾ ਤਰਨ ਤਾਰਨ ਸਾਹਿਬ। ਇੱਥੇ ਲੜਕੀਆਂ ਦੇ ਮੈਚ ਕਰਵਾਏ ਜਾਣਗੇ ਅੱਜ। ਟੀਮਾਂ ਹੋਣਗੀਆਂ ਗੁਰੂ ਨਾਨਕ ਦੇਵ ਜੀ ਕਬੱਡੀ ਕਲੱਬ ਤਰਨ ਤਾਰਨ ਸਾਹਿਬ ਅਤੇ BOP ਨਿਊਜ਼ੀਲੈਂਡ ਗੁਰਦਾਸਪੁਰ ਦੀ ਟੀਮ, ਅਤੇ ਲਾਈਵ ਇਸਦਾ ਚੱਲੇਗਾ ਲਾਈਵ ਕਬੱਡੀ 24 ਦੇ ਜ਼ਰੀਏ। ਇਸ ਤੋਂ ਅੱਗੇ ਜਿਹੜੇ ਕਬੱਡੀ ਦੇ ਮੈਚ ਹੋ ਰਹੇ ਆ ਇਹ ਮੈਚ ਹੋਣਗੇ, ਪਿੰਡ ਹੋਵੇਗਾ ਖਹਿਰਾ, ਜ਼ਿਲ੍ਹਾ ਹੋਵੇਗਾ ਅੰਮ੍ਰਿਤਸਰ। ਇੱਥੇ ਦੋਸਤੋ ਅੱਜ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਮ ਅਤੇ ਧੰਨ ਧੰਨ ਬਾਬਾ ਬਿਸ਼ਨ ਦਾਸ ਸਪੋਰਟਸ ਕਲੱਬ ਨੱਥੂ ਚੱਕ ਦੀਆਂ ਟੀਮਾਂ ਆਪਸ ਵਿੱਚ ਖੇਡਣਗੀਆਂ, ਅਤੇ ਬਾਕੀ ਇੱਥੇ ਲੜਕੀਆਂ ਦਾ ਕਬੱਡੀ ਦਾ 100 ਮੈਚ ਵੀ ਅੱਜ ਕਰਵਾਇਆ ਜਾਵੇਗਾ ਅਤੇ ਲਾਈਵ ਚੱਲੇਗਾ PunjabLive1.com ਦੇ ਜ਼ਰੀਏ। ਤਾਂ ਇਹ ਸੀ ਦੋਸਤੋ ਅੱਜ ਵੱਖ ਵੱਖ ਜਗ੍ਹਾ 'ਤੇ ਹੋਣ ਵਾਲੇ ਕਬੱਡੀ ਦੇ ਮੈਚ।